ਤੁਸੀਂ ਸਮਾਂ ਦੇਖੋ ਕਿੱਥੋਂ ਕਿੱਥੇ ਆ ਗਿਆ। ਅਸੀਂ ਕਹਿੰਦੇ ਅਸੀਂ ਬੜੀ ਤਰੱਕੀ ਕਰ ਲਈ, ਮੈਂ ਕਹਿੰਦਾ ਜਿੰਨਾ ਅਸੀਂ ਥੱਲੇ ਨੂੰ ਗਏ ਕੋਈ ਗਿਆ ਹੀ ਨਹੀਂ। ਕਿਵੇਂ ਆ ਬਜ਼ੁਰਗ ਬੈਠੇ ਆ, ਅੱਜ ਤੋਂ 30-40 ਸਾਲ ਪਹਿਲਾਂ ਜਦੋਂ ਗੁਰੂ ਸਾਹਿਬ ਦਾ ਪ੍ਰਕਾਸ਼ ਹੋਣਾ ਨਾ, ਸੰਗਤ ਨੇ ਮੋਹਰੇ ਮੱਥਾ ਟੇਕਣਾ ਪੈਸਿਆਂ ਦਾ। ਕੋਈ ਗੋਲਕ ਨਹੀਂ, ਕੋਈ ਜਿੰਦਾ ਨਹੀਂ, ਕੋਈ ਪੜਦਾ ਨਹੀਂ, ਮਹਾਰਾਜ ਦੇ ਸਨਮੁਖ ਮਾਇਆ ਭੇਟ ਕਰਨੀ। ਫਿਰ ਕੀ ਹੋਇਆ ਜੀ, ਫਿਰ ਗੋਲਕਾਂ ਰੱਖ ਲਈਆਂ ਆਪਾਂ, ਕਿਉਂਕਿ ਸਾਡੀ ਨੀਤ ਵਧੀਆ ਹੋ ਗਈ। ਆਖੋ ਸਤਨਾਮ ਵਾਹਿਗੁਰੂ ਜੀ। ਅਸੀਂ ਥੋੜੀ ਜਿਹੀ ਤਰੱਕੀ ਕੀਤੀ, ਸਾਨੂੰ ਇੱਕ ਸਟਾਰ ਲੱਗਾ, ਅਸੀਂ ਗੁਰੂ ਮੋਹਰਿਓਂ ਵੀ ਪੈਸੇ ਚੱਕਣ ਲੱਗ ਗਏ। ਮੈਂ ਕਹਿੰਦਾ ਸੁਧਰੇ ਹਾਂ, ਅਸੀਂ ਤਾਂ ਵਿਗੜੇ। ਗੋਲਕ ਰੱਖੀ, ਅੱਛਾ ਗੋਲਕ ਲਿਜਾਣੀ, ਉੱਥੇ ਗੋਲਕ 'ਚ ਪੈਸਾ ਪਾ ਦੇਣਾ। ਥੋੜ੍ਹੀ ਹੋਰ ਤਰੱਕੀ ਕੀਤੀ, ਗੋਲਕ ਨੂੰ ਜਿੰਦਾ ਲੱਗ ਗਿਆ, ਗੋਲਕ ਨੂੰ ਜਿੰਦਾ ਲੱਗ ਗਿਆ। ਜਿੰਦੇ ਨਾਲ ਵੀ ਨਹੀਂ ਸਰਿਆ, ਜਿੱਥੋਂ ਪੈਸੇ ਪਾਉਂਦੇ ਹੋ ਉਹਦੇ ਉੱਤੇ ਵੱਖਰਾ ਪੈਪ ਲਾਉਣਾ ਪੈ ਗਿਆ, ਵੀ ਉੱਥੋਂ ਡੀਖਾ ਪਾ ਕੇ ਪੈਸੇ ਕੱਢ ਲੈਂਦਾ ਜੀ। ਕਿੰਨੀ ਤਰੱਕੀ ਕੀਤੀ ਹੈ, ਉੱਥੋਂ ਹੋਰ ਤਰੱਕੀ ਵਧੀ। ਗੋਲਕਾਂ ਪੱਕੀਆਂ ਗੱਡਤੀਆਂ ਥੱਲੇ, ਵੀ ਚੱਕ ਕੇ ਹੀ ਭੱਜ ਜਾਂਦੇ ਸੀ ਚੋਰ ਗੁਰਦੁਆਰਿਆਂ 'ਚ, ਕਹਿਣਾ ਫਲਾਨੇ ਦੇ ਖੇਤ 'ਚ ਪਈ ਆ ਲੈ ਆਓ। ਫਿਰ ਪੱਕੀਆਂ ਗੱਡੀਆਂ, ਉਦੋਂ ਵੱਧ ਤਰੱਕੀ ਹੋਈ ਤੇ ਕੈਮਰੇ ਲਾਏ। ਆਖੋ ਸਤਨਾਮ ਵਾਹਿਗੁਰੂ ਜੀ। ਉਤੋਂ ਵੱਧ ਹੁਣ ਜਿਹੜੀ ਤਰੱਕੀ ਹੈ, ਹੁਣ ਦਰਬਾਰ ਸਾਹਿਬ ਨੂੰ ਜਿੰਦਾ ਲਾਉਣਾ ਪੈ ਗਿਆ ਜੀ। ਕਮਾਲ ਨਹੀਂ ਹੋਈ ਪਈ ਵੀ ਗੁਰੂ ਦੇ ਘਰ ਨੂੰ ਦਿਨ ਨੂੰ ਜਿੰਦਾ ਲਾਉਣਾ ਪੈਂਦਾ ਹੈ, ਵੀ ਕਿਸੇ ਤੇ ਯਕੀਨ ਨਹੀਂ ਹੈ, ਪਿੰਡ ਦਾ ਹੀ ਨਹੀਂ ਬੰਦਾ ਯਕੀਨ। ਆ ਸੰਗਰੂਰ ਦੇ ਨੇੜੇ ਮਹਾਰਾਜ ਜੀ ਦੀ ਬੇਅਦਬੀ ਹੋਈ, ਖੁਦ ਪਿੰਡ ਦੀ ਬੀਬੀ ਨੇ ਮਹਾਰਾਜ ਦੇ ਉੱਤੇ ਪੈਟਰੋਲ ਪਾ ਕੇ ਅਗਨ ਭੇਟ ਕਰਦੇ ਸਨ। ਇੰਨੀ ਤਰੱਕੀ ਕੀਤੀ ਹੈ ਸਾਡੇ ਲੋਕਾਂ ਨੇ, ਕਿੱਦਾਂ ਦੇ ਸੀ ਕਿੱਦਾਂ ਦੇ ਬਣ ਗਏ, ਤੇ ਤੁਹਾਡਾ ਯਕੀਨ ਸਾਡਾ ਕੌਣ ਕਰੂਗਾ ਜਦ ਗੁਰੂ ਦਾ ਦਰਬਾਰ ਹੀ ਸੇਫ ਨਹੀਂ। ਵੀ ਅਸੀਂ ਕਿਸੇ ਦੇ ਘਰ ਨੂੰ ਬਖਸ਼ਾਂਗੇ, ਕਦੇ ਸੋਚੋ ਇਸ ਗੱਲ ਨੂੰ। ਮੈਂ ਗੱਲ ਸ਼ੁਰੂ ਕੀਤੀ ਹੈ ਜਦੋਂ ਮਹਾਰਾਜ ਦੇ ਮੋਹਰੇ ਮਾਇਆ ਦਾ ਮੱਥਾ ਟਿਕਦਾ ਹੁੰਦਾ ਸੀ, ਕਿੱਥੋਂ ਵਾਧੇ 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 ਨਿਕੰਮਾਪਨ ਵਾਧਾ ਗਿਆ, ਤਰੱਕੀ ਨਿਕੰਮੇਪਨ 'ਚ ਕਰਦੇ ਗਏ ਤੇ ਕਿੱਥੇ ਤੱਕ ਪਹੁੰਚ ਗਏ, ਗੁਰੂ ਦੇ ਦਰਬਾਰ ਨੂੰ ਵੀ ਜਿੰਦੇ ਲਵਾ ਦਿੱਤੇ ਜੀ। ਕਮਾਲ ਦੀ ਗੱਲ। ਇਸ ਕਰਕੇ ਆਪਣੇ ਆਪ ਨੂੰ ਜਾਣੋ, ਅਸੀਂ ਪਹੁੰਚ ਕਿੱਥੇ ਗਏ, ਗੁਰੂ ਦੇ ਘਰ ਨਾ ਚਲਾ ਕੀ। ਮੈਂ ਕੱਲ ਦੀ ਗੱਲ ਦੱਸਦਾ ਤੁਹਾਨੂੰ, ਮਹਾਂਪੁਰਸ਼ਾਂ ਦੇ ਸਮਾਗਮ ਸੀ ਫਿਰੋਜ਼ਪੁਰ, ਉੱਥੇ ਸਮਾਗਮ ਤੋਂ ਬਾਅਦ ਅਸੀਂ ਬੈਠੇ ਮਹਾਂਪੁਰਸ਼ ਗੱਲ ਕਰਦੇ ਕਰਦੇ ਗੱਲ ਚੱਲ ਪਈ ਗੁਰੂ ਘਰ ਦੀ, ਸੰਗਤਾਂ ਦੀ, ਸੇਵਾ ਦੀ, ਏਦਾਂ ਹੀ ਆਪਸ ਵਿੱਚ ਬੈਠੇ। ਮੈਨੂੰ ਕਹਿੰਦੇ ਮਨਜਿੰਦਰ ਸਿਆ, ਮੈਂ ਕਿਹਾ ਹਾਂਜੀ। ਕਹਿੰਦੇ ਗਾਂ ਨਾ ਜਦੋਂ ਸਮਾਗਮ ਹੋਇਆ ਇੱਕ ਬੇਨਤੀ ਕਰੀ ਬਈ। ਮੈਂ ਕਿਹਾ ਜੀ ਕੀ? ਕਹਿੰਦੇ ਇਹਦੇ ਨਾਲੋਂ ਨੋਟ ਨਾ ਮੱਥਾ ਟੇਕਿਆ ਕਰੋ, ਜਿਹੜਾ ਕਿਤੇ ਨਹੀਂ ਚੱਲਦਾ ਉਹ ਗੋਲਕ 'ਚ ਚਲਾ ਜਾਂਦੇ, ਜਿਹੜਾ ਕਿਤੇ ਨਹੀਂ ਨਾ ਚੱਲਦਾ ਉਹ ਗੁਰੂ ਦੀ ਗੋਲਕ 'ਚ ਚਲਾ ਜਾਂਦੇ ਆ ਕੇ। ਇੱਧਰ ਨੂੰ ਵੀ ਟੇਪ ਲੱਗੀ ਹੈ, ਉਹਦੀ ਸੱਜੇ ਪਾਸੇ ਨੂੰ ਵੀ ਟੇਪ ਲੱਗੀ, ਉਹਨੇ ਮੈਨੂੰ ਦਿਖਾਲੇ ਦੋ ਤਿੰਨ ਨੋਟ। ਸਾਡਾ ਕਿਰਦਾਰ ਕਿੱਦਾਂ ਦਾ ਜੀ? ਅਸੀਂ ਗੁਰੂ ਘਰ 'ਚ ਚਲਾਕੀ ਨਹੀਂ ਛੱਡਦੇ, ਵੀ ਜਿਹੜਾ ਸਬਜ਼ੀ ਵਾਲੀ ਰੇਹੜੀ ਵਾਲੇ ਨੇ ਨੋਟ ਨਹੀਂ ਲਿਆ ਉਹ ਵੀ ਚੱਕ ਕੇ ਗੁਰੂ ਦੀ ਗੋਲਕ 'ਚ ਪਾ ਦਿਓ। ਇੱਦੋਂ ਡਿੱਗਣਾ ਹੋਰ ਥੱਲੇ ਨੂੰ, ਅਜੇ ਇੱਦੋਂ ਨਿਕੰਮੇ ਬਣਨਾ ਹੋਰ। ਕਮਾਲ ਦੀ ਗੱਲ ਹੈ, ਜਿੱਥੋਂ ਲੈ ਕੇ ਖਾਣਾ ਉਹਦੇ ਨਾਲ ਵੀ ਚਲਾਕੀ ਨਹੀਂ ਛੱਡਦੇ। ਇਹਨਾਂ ਗੱਲਾਂ ਦਾ ਖਿਆਲ ਰੱਖਿਆ ਕਰੋ, ਨਾ ਚਾੜਿਆ ਕਰੋ ਬਾਪੂ ਮੰਗਦਾ, ਜੇ ਚੜਾਉਣਾ ਹੀ ਹੈ ਤਾਂ ਜੱਜ ਦਾ ਕੰਮ ਕਰੋ। ਫਿਰ ਕਿਉਂ ਇੱਦਾਂ ਦੇ ਕੰਮ ਚਲਾਕੀਆਂ ਗੁਰੂ ਘਰ ਦੇ ਨਾਲ ਕਰਨੀਆਂ? ਮੈਂ ਫਿਰ ਬੇਨਤੀ ਕਰਾਂ, ਨਾ ਚੜਾਓ, ਨਹੀਂ ਸਰਦਾ ਤਾਂ, ਪਰ ਜੇ ਚੜਾਓਗੇ ਭੇਟਾ ਗੁਰੂ ਨੂੰ, ਦਰਸ਼ਨੀ ਭੇਟਾ ਦੇਣੀ ਮਰਜ਼ਾਦਾ ਹੁੰਦੀ ਹੈ, ਜਦੋਂ ਗੁਰੂ ਦੇ ਦਰਸ਼ਨ ਕਰਨੇ ਕੁਝ ਨਾ ਕੁਝ ਭੇਟ ਕਰਨਾ ਤੇ ਉਹਨੂੰ ਚੰਗੀ ਤਰ੍ਹਾਂ ਕਰ ਲਓ। ਫਿਰ ਇਹਨਾਂ ਚੀਜ਼ਾਂ ਦਾ ਖਿਆਲ ਰੱਖਿਆ ਕਰੋ, ਗੁਰੂ ਘਰ ਨਾਲ ਚਲਾਕੀ ਨਹੀਂ ਚੱਲਦੀ ਹੁੰਦੀ, ਚਲਾਕੀ ਤਾਂ ਆਮ ਨਹੀਂ ਲੋਕਾਂ ਨਾਲ ਕੀਤੀ, ਰਾਸ ਆਉਂਦੀ ਗੁਰੂ ਨਾਲ ਚਲਾਕੀ।